देश दुनिया की हर वड्डी खबर लई हुणे डाउनलोड करो नंबर 1 न्यूज़ ऐप दैनिक सवेरा टाइम्स। वाहिगुरु जी का खालसा, वाहिगुरु जी की फतेह। अज पहला सारे सेवादार जिहड़े मोहरे डट के लगे हो आ किसानां दी मदद करन, जिहड़े मर्जी सेवा ग्रुप दे होण, जिहड़े मर्जी जथेबंदी दे होण, उहनां दा धन्नवाद करदे आ। सानूं पता भई खालसा एड दे वी 100 तों तकरीबन 150 सेवादार लगा दिन दिहाड़ी सेवा ते, ते नाल नाल भई अमरप्रीत सिंह जिहड़े लीड कर रहे आ, मेन जिहड़े डायरैक्टर आ इंडिया ते एशिया दे उह कर रहे लीड, उहनां दा बहुत धन्नवाद क्योंकि उह दिन दिहाड़ी लगे आ कोऑर्डिनेशन ते। सो जिथे भी तुसीं इस वे धरने लाओ प्रोटेस्ट करते हैं, असी उही तुहानूं मैसेज दिंदे आ भई जो तुहाडा तुसीं कदम चुक्या आ असी बहुत धन्नवादी हाँ। बहुत तकलीफां भी आउंदियां, सर्दी बहुत आ, पर जो तुसीं कर रहे हैं बिल्कुल मैं मुड़ के फिर कहूँगा तुसीं एक बहुत वड्डा इतिहास बना रहे हैं। यू मेकिंग हिस्ट्री, तुसीं हिस्ट्री बना रहे हो। अज मैं तुहानूं इही गल करनी सीगी क्योंकि हाल तक मैं देख रहा फंड रेजिंग हो रही आ जिहड़े भी किसान बैठे उन्होंने नाँ ते, खालसा एड ने कोई अपील नहीं की। तो जे कह लो भाई जिहड़ियां बाहरलियां संस्था आ पैसा इन्ना इकट्ठा हो रहा आ ते उह लगू कित्थे, कितना लंगर छका लोगे तुसीं, लखां लख डॉलर जिहड़े इकट्ठे हो रहे आ बाहर। तो मेरा यही सुनेह आ संगत नूं, मैं पहलां भी जदों भी खालसा एड दे पंजाब विच कदम चुकिया आ असी इह किहा भी अपने पिंड चको, अपने पिंड च खर्चा करो। जो तुसीं जिहड़ियां पंजाब संस्था आ जां बाहर बैठियां, स्पैशली जिहड़ियां बाहर बैठियां संस्था जिहदा खालसा एड आ, होर भी वड्डे वड्डे सिखां दीआं संस्था जिहड़ियां पंजाब काम कर रहीआं, सेवा कर रहीआं, उहनां कोल पैसे दी घाट है नहीं। बाहर सारे कोल पैसे हैगे आ, लंगर दिन दिहाड़ी चला सकते आ किसानां, जिदा जिदा साडी खालसा दी टीम चला रही आ, कोई अपील नहीं की। तो जो मैनूं संगत कहिंदी आ भई पैसा कित्थे खर्चीए, असीं तुहानूं पैसा देना, असीं किसानां नूं देना चाहुंदे आ, तुहाडे पिंड चों किसान निकले आ, तुहाडे पिंडां विचों, तुहाडे पिंड दे तुहाडे गुआंढ दे विच किसान आ, सारी जिंदगी तुहाडे नाल रहे आ, तुहाडे पिंडां च रहे आ, सानूं पता तुहाडे प्यार आ, तुहाडा श्रद्धा आ, तुसीं होर कुछ करना चाहुंदे। खालसा एड इन्ने थां ते उत्थे लंगर लगा आ, सेवा वड्डी थां ते चल रही आ, दिन दिहाड़ी सेवादार सेवा कर रहे आ, असीं क्यों नहीं अपील की? क्योंकि सानूं तुसीं पहलां पैसे देई जांदे आ, पहलां तुसीं माया देई जांदे डोनेशन, ते होर भी संस्था नूं माया आ जांदी। सो संगत जी तुसीं अपने पिंड डायरैक्टली चको, तुहाडे पिंडां 'च किसान हैगे आ, तुहाडे पिंडां 'च गरीबी आ, तुहाडे पिंडां 'च किन्ने लोड़वंद आ। जो तुसीं बाहर रहिंदे 4-5 परिवार पिंडां दे विच्चों इकट्ठे हो के कुछ कर सकते, एक दो परिवार इकट्ठे कुछ कर सकते पिंडां लई, तुहानूं बाहरलियां दी लोड़ नहीं गी। सो कई बार असीं एक सिंपल चीज़ नूं बहुत कॉम्प्लीकेट कर दिंदे। मैं यही बेनती करदा जे तुसीं डोनेशन करनी आ जां किसानां नूं जां पंजाब 'च चीज़ नूं, पहलां अपने पिंड चको। जे तुहाडे पिंड दे विच कोई वड्डे प्रोजेक्ट दी लोड़ आ, जिथे कोई कह लो कोई हादसा होया जां हड़ आए जां कुछ होर हो गया ते किसी ने मदद नहीं की, कोई पहुँचा नहीं गा, तो सानू तुसीं मैसेज कर सकते हैं भाई साढ़े पिंड दे विच आ चीज़ चाहिए, वह चीज़ चाहिए। कई चीज़ा है जिहड़ियां गौरमेंट का फर्ज बनता पर करते नहीं गे, क्योंकि जां करप्शन होंदी जां विचों पैसे मिलते नहीं गे। सो जिहड़ी भाई कई बार बहुत जरूरी चीज़ होंदी, सानू कई मैसेज आउंदे आ साढ़े भाई सेवियां सेवे है नहीं गए, जां साढ़े कह लो भई छप्पड़ भी पूर गए आ, जां साढ़े भई होर भी जो भाई जिहड़ा नलका पिंड का भी खराब हो गया, जिथे असीं कर सकते मदद करांगे। पर तुसीं डायरैक्टली जिहड़े बाहर सिख रहिंदे आ अपने पिंड चको, तुसीं हुण साडी ड्यूटी आ भई कहना भई सानूं कहना असीं कहना भई पैसे इकट्ठे करी जाओ, असीं पैसे इकट्ठे नहीं करने, असीं इह कहिंदे भई जिहड़े पंजाब साढ़े प्रोजेक्ट चलदे आ। हाँ जी, जिदा हुण बहुत वड्डे वड्डे प्रोजेक्ट हैगे हैगे जिहड़े पैसे तो बगैर नहीं चल सकते, जिदा हुण मैं तुहानूं पहलां भी कहा सीगा भी इस साल दे विच मेरे ख्याल पिछले 9 महीने दे विच असीं इधरों 75 लाख रुपया खर्चिया इलाजों लई, मैडिकल इलाजों लई पंजाब दे विच, जिहड़े भी गरीब आ जां बच्चे जां बजुर्ग आ गरीबी विच होवे
ਮੋਸਟਲੀ ਸਿੱਖ ਆ, ਪਰ ਨੋਨ ਸਿੱਖ ਵੀ ਜਿਹੜੇ ਹੈ ਨਹੀਂ, ਜਿਹੜੇ ਭਈ ਹੋ ਸਕਦੇ ਪੰਜਾਬੀ ਜਿਹੜੇ ਆ, ਮੁਸਲਮਾਨ ਹੋਵੇ, ਕੋਈ ਹਿੰਦੂ ਹੋਵੇ, ਕੋਈ ਸਿੱਖ ਹੋਵੇ, ਜਿਹੜਾ ਵੀ ਕੋਈ ਕਹਿ ਲਓ ਲੋੜਵੰਦ ਅਸੀਂ ਮਦਦ ਕਰਦੇ ਹਾਂ। ਜੇ 75-80 ਲੱਖ ਮੇਰਾ ਖਿਆਲ 75 ਲੱਖ ਖਰਚਿਆ ਪਿਛਲੇ 9 ਮਹੀਨੇ, 75 ਲੱਖ ਰੁਪਈਆ ਇਲਾਜਾਂ ਦੇ ਵਿੱਚ, ਹੋਰ ਦੇਖੋ ਕਿੰਨਾ ਕੁਛ ਹੋਇਆ। ਪਰ ਜਦੋਂ ਕੋਈ ਡਿਜ਼ਾਸਟਰ ਹੁੰਦਾ, ਹੁਣ ਦਿੱਲੀ ਵਾਲੇ ਆ, ਦਿੱਲੀ ਵਾਲੀ ਸੰਗਤ ਨੇ ਬਿਲਕੁਲ ਹੀ ਇੰਨੇ ਪਿਆਰ ਦੇ ਨਾਲ ਉੱਥੇ ਸਪੋਰਟ ਕਰ ਰਹੇ ਆ ਪ੍ਰੋਟੈਸਟ ਨੂੰ। ਮੈਂ ਕੱਲ੍ਹ ਹੀ ਗੱਲ ਕੀਤੀ ਸੀ ਭਾਈ ਲੱਖੇ ਹੋਣਾ ਨਾ, ਲੱਖੇ ਸਿਧਾਰਨ ਹੋਣਾ ਨਾ, ਅਤੇ ਮੈਂ ਕਿਹਾ ਕੀ ਹੋ ਰਿਹਾ ਇੱਥੇ। ਕਹਿੰਦੇ ਖਾਣਾ ਪੀਣਾ ਬਹੁਤ ਆ ਰਿਹਾ, ਦਿੱਲੀ ਵਾਲੇ ਨੇ ਵੀ ਬਹੁਤ ਹੀ ਚੜ੍ਹਦੀ ਕਲਾ ਸੇਵਾ ਕਰ ਰਹੇ ਆ, ਅਤੇ ਜਿਹੜੀ ਮਾਇਆ ਬਾਹਰ ਆ ਜਾਂਦੀ ਕਲੈਕਸ਼ਨ, ਪਤਾ ਨਹੀਂ ਇੱਥੇ ਕਿੱਥੇ ਲੱਗੂਗੀ। ਮੈਨੂੰ ਤਾਂ ਪਤਾ, ਮੈਨੂੰ ਵੀ ਨਹੀਂ ਸਮਝ ਆਉਂਦੀ ਕਿੱਥੇ ਲੱਗੂਗੀ ਇੰਨਾ ਇੰਨਾ ਪੈਸਾ, ਇੰਨਾ ਇਕੱਠਾ ਹੋ ਰਿਹਾ ਆ। ਸੋ ਜਦੋਂ ਅਸੀਂ ਕਹਿੰਦੇ ਬਈ ਪੰਜਾਬ ਦਾ ਪੈਸਾ ਪੰਜਾਬ ਨਹੀਂ ਲੱਗਦਾ, ਅਸੀਂ ਕੋਸ਼ਿਸ਼ ਕਰਦੇ ਹਰ ਵਾਰੀ ਬਈ ਤੁਹਾਡਾ ਪੈਸਾ ਜਿੱਥੇ ਇਕੱਠਾ ਹੋਇਆ ਉੱਥੇ ਲੱਗੇ। ਮੈਂ ਜਿੱਦਾਂ ਹੁਣ ਤੁਹਾਨੂੰ ਪਿਛਲੀ ਬ੍ਰੋਡਕਾਸਟ ਵੀ ਕਿਹਾ ਸੀਗਾ ਬਈ ਸਾਡਾ ਜਿਹੜਾ ਹੜ੍ਹਾਂ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹ ਆਈ ਸੀ ਪਿਛਲੇ ਸਾਲ, ਹਰ ਇੱਕ ਜਥੇਬੰਦੀਆਂ ਸਟੇਸ਼ਨਾਂ ਨੇ, ਟੀਵੀ ਨੇ, ਰੇਡੀਓ ਵਾਲੇ ਨੇ ਪੈਸੇ ਇਕੱਠੇ ਕੀਤੇ। 2-3 ਹਫ਼ਤੇ ਬਾਅਦ ਸਾਰੇ ਚੁੱਪ ਕਰਕੇ ਕਿੱਥੇ ਗਏ ਸਾਰੇ? ਅਸੀਂ ਉਹ ਸਾਰੇ ਪੈਸੇ ਇੱਕ ਸਾਈਡ 'ਤੇ ਰੱਖੇ ਅਤੇ ਇੰਨੇ ਮਿਲੀਅਨ, 2 ਮਿਲੀਅਨ, ਫਿਰ 2.5 ਮਿਲੀਅਨ ਇਕੱਠੇ ਹੋਏ ਆ ਅਤੇ ਇੰਨਾ ਖਰਚ ਹੋਇਆ। ਹੁਣ ਸਾਡੇ ਕੋਲ ਤਾਂ ਵੀ ਬਹੁਤ ਪੈਸਾ ਪਿਆ ਤਾਂ ਖਰਚ ਮਾੜਾ ਉਹਦੇ ਹੜ੍ਹਾਂ ਦੇ ਏਰੀਏ 'ਚ, ਉਹ ਅਸੀਂ ਪਲੈਨ ਬਣਾ ਰਹੇ, ਬਹੁਤ ਵੱਡਾ ਖਰਚ ਹੁੰਦਾ, ਇੱਕ ਬਹੁਤ ਵੱਡਾ ਬੋਝ ਆ ਉਹ, ਕਿਉਂਕਿ ਤੁਸੀਂ ਸਾਨੂੰ ਇੱਕ ਜ਼ਿੰਮੇਵਾਰੀ ਦਿੱਤੀ ਆ। ਉਹ ਪੈਸਾ ਇਕੱਠਾ ਕਰਨਾ ਬਹੁਤ ਸੌਖਾ, ਚੰਗੀ ਤਰ੍ਹਾਂ ਖਰਚਣਾ ਔਖਾ। ਅਸੀਂ ਵੀ ਕਹਿ ਸਕਦੇ ਸੀਗੇ 2-3 ਹਫ਼ਤੇ ਬਾਅਦ ਜਦੋਂ ਹੜ੍ਹ ਆਏ ਸੀਗੇ, ਚਲੋ ਜੀ ਕੰਮ ਹੋ ਗਿਆ, ਹੁਣ ਦੂਜੇ ਪਾਸੇ ਲਾਈਏ, ਦੂਜੇ ਪਾਸੇ 'ਚ ਜਾ ਕੇ ਦੂਜੇ ਪਾਸੇ ਜਾ ਕੇ ਹੁਣ ਹੋਰ ਪੈਸੇ ਮੰਗਦੇ ਹਾਂ। ਉਹ ਪੈਸੇ ਕਿੱਥੇ ਗਏ ਜਿਹੜੇ ਵੀ ਲੱਖਾਂ ਲੱਖ ਹੜ੍ਹ ਲਈ ਇਕੱਠੇ ਕੀਤੇ ਗਏ, ਅਤੇ ਹਫ਼ਤੇ ਬਾਅਦ, ਮਹੀਨੇ ਬਾਅਦ ਉੱਥੇ ਕੋਈ ਰਹਿ ਨਹੀਂ ਗਿਆ, ਬਸ ਖਾਲਸਾ ਜਿਹੜੀ ਸੇਵਾ ਕਰਦੀ ਰਹੀ। ਭਾਈ ਅਮਰਪ੍ਰੀਤ ਸਿੰਘ ਨੂੰ ਪੁੱਛ ਲਓ, ਪੰਜਾਬ ਆ, ਸਾਨੂੰ ਇੱਥੇ ਆ ਕੇ ਪੁੱਛ ਲਓ। ਸੋ ਜਿਹੜੀ ਭਾਈ ਜ਼ਿੰਮੇਵਾਰੀ ਹੁੰਦੀ ਸਾਡੀ ਆ, ਹੁਣ ਇਹੀ ਜ਼ਿੰਮੇਵਾਰੀ ਆ ਭਾਈ ਤੁਹਾਡਾ ਪੈਸਾ ਖਰਾਬ ਨਾ ਹੋਵੇ। ਹੁਣ ਮੈਨੂੰ ਉਹੀ ਡਰ ਆ ਭਾਈ, ਹੁਣ ਕਿਸਾਨਾਂ ਲਈ ਪੈਸਾ ਬਹੁਤ ਇਕੱਠਾ ਕੀਤਾ ਗਿਆ, ਉੱਥੇ ਲੰਗਰ ਪਾਣੀ, ਦਵਾਈਆਂ, ਕੰਬਲ ਕਹਿ ਲਓ ਦਿੰਦੇ ਆ, ਜੇ ਲੱਖਾਂ ਤੋਂ ਲੱਖ ਹੋ ਗਿਆ, ਜਾਂ 2-3 ਮਿਲੀਅਨ, 4-5 ਮਿਲੀਅਨ ਡੋਲਰ ਇਕੱਠੇ ਹੋ ਗਏ, ਇੰਨਾ ਖਰਚਾ ਹੋਊਗਾ ਉੱਥੇ। ਸੋ ਪਿੰਡ ਵਾਲੇ, ਪੰਜਾਬ ਵਾਲੇ, ਹਰਿਆਣਾ ਵਾਲੇ, ਦਿੱਲੀ ਵਾਲੇ ਲੰਗਰ ਪਾਣੀ ਵੀ ਚਲਾਈ ਜਾਂਦੇ ਆ ਕੇ, ਜਦੋਂ ਕਿਸਾਨਾਂ ਨੂੰ ਲੋੜ ਪੈਣੀ ਆ ਉਦੋਂ ਕੋਈ ਉੱਥੇ ਹੋਣਾ ਨਹੀਂ ਗਾ। ਫਿਰ ਅਪੀਲਾਂ ਕਰ ਦਿੰਦੇ ਹਾਂ ਸ਼ੁਰੂ, ਸਾਨੂੰ ਹੋਰ ਪੈਸੇ ਦੇਵੋ ਭਾਈ, ਅਸੀਂ ਕਿਸਾਨਾਂ ਦੀ ਮਦਦ ਕਰਨੀ ਆ। ਸੋ ਅਸੀਂ ਕੰਨ ਫੜ ਲਏ ਆਪਣੇ, ਜਦੋਂ ਭਾਈ ਸਾਨੂੰ ਕੋਈ ਕਹਿੰਦਾ ਵੀ ਲਓ ਜੀ ਆਹ $1,000 ਆ ਲੰਗਰ ਲਈ, ਪ੍ਰੋਟੈਸਟ ਲਈ। ਸੋ ਸਾਨੂੰ ਹਰ ਵਾਰੀ ਹੁੰਦਾ ਭਾਈ ਜਿਹੜੇ ਪੈਸੇ ਆਏ ਆ ਉਹ ਅਸੀਂ ਕਿੱਦਾਂ ਖਰਚਣੇ ਆ ਚੰਗੀ ਤਰ੍ਹਾਂ, ਕਿਉਂਕਿ ਪੈਸੇ ਤੁਸੀਂ ਤਾਂ ਢੇਰ ਲਾ ਦਿੰਦੇ। ਜਦੋਂ ਅਸੀਂ ਕਹਿੰਦੇ ਵੀ ਸਾਨੂੰ ਮਾਇਆ ਦੀ ਲੋੜ ਆ, ਤੁਸੀਂ ਢੇਰ ਲਾ ਦਿੰਦੇ। ਅਸੀਂ ਤਾਂ ਹੀ ਤਾਂ ਕਹਿੰਦੇ ਨਹੀਂ ਇਸ ਵੇਲੇ ਮਾਇਆ ਦੀ ਲੋੜ ਆ, ਕਿਉਂਕਿ ਮਾਇਆ ਆਈ ਜਾਂਦੀ ਆ, ਮਾਇਆ ਤਾਂ ਬਿਲਕੁਲ ਆਈ ਜਾਂਦੀ ਆ, ਪਹਿਲਾਂ ਵੀ ਆਈ ਜਾਂਦੀ ਆ, ਪਹਿਲਾਂ ਵੀ ਬੈਂਕ 'ਚ ਹੈਗੀ ਆ, ਝੂਠਾ ਦੇ ਬੋਲਣਾ ਇਹਦੇ ਵਿੱਚ, ਸਾਨੂੰ ਹੈਗੀ ਆ ਔਖਾਈ ਵੀ ਪੈਸੇ ਚੰਗੀ ਤਰ੍ਹਾਂ ਖਰਚਣੇ ਕਿੱਦਾਂ ਆ। ਅਸੀਂ ਇੱਕ ਜਿਹੜੀ ਖਾਲਸਾ ਜਿਹੜੀ ਆ, ਇਹ ਨਹੀਂ ਵੀ ਹਰ ਵਾਰੀ ਡਿਜ਼ਾਸਟਰ ਹੁੰਦਾ ਹਰ ਵਾਰੀ ਪਹਿਲਾਂ ਜਾ ਕੇ ਝੋਲੀ ਚੱਕ ਲੈਣੀ ਸਾਨੂੰ ਪੈਸੇ ਦਿਓ, ਜਿੱਥੇ ਲੋੜ ਆ ਅਸੀਂ ਕਵਾਂਗੇ, ਜਿੱਥੇ ਨਹੀਂ ਲੋੜ ਅਸੀਂ ਉੱਥੇ ਨਹੀਂ ਕਵਾਂਗੇ। ਜਦੋਂ ਪੰਜਾਬ ਹੁਣ ਕਿਸਾਨਾਂ ਦੇ ਪ੍ਰੋਟੈਸਟ ਚੱਲ ਰਿਹਾ ਹੈ, ਲੰਗਰ ਵੱਡੇ ਵੱਡੇ 3 ਥਾਂ ਲੱਗੇ ਖਾਲਸਾ ਏਡ ਦੇ, ਹੋਰ ਵੀ ਵੱਡੇ ਵੱਡੇ ਕੰਮ ਚੱਲਦੇ ਉੱਥੇ, ਅਸੀਂ ਨਹੀਂ ਦਿਨ ਦਿਹਾੜੀ ਕਿਹਾ ਸਾਨੂੰ ਪੈਸੇ ਦਿਓ। ਸੋ ਆਪਣੇ ਪਿੰਡ 'ਚ ਲਾਓ ਪੈਸੇ, ਆਪਣੀ ਜ਼ਿੰਮੇਵਾਰੀ ਨਿਭਾਓ। ਜੇ ਤੁਹਾਨੂੰ ਐਡਵਾਈਸ ਦੀ ਲੋੜ ਆ ਅਸੀਂ ਐਡਵਾਈਸ ਦੇਵਾਂਗੇ। ਜੇ ਤੁਹਾਨੂੰ ਕੋਈ ਬੰਦਾ ਕਹਿੰਦਾ ਭਈ ਤੁਸੀਂ ਕੋਈ ਆਪਣੀ ਪਿੰਡ 'ਚ ਵੱਡਾ ਕੰਮ ਕਰਨਾ, ਕਈ ਵਾਰੀ ਔਖਾ ਹੋਊ ਸਾਡੇ ਲਈ ਵੀ ਪਹੁੰਚਣਾ ਉੱਥੇ, ਪਰ ਕੋਸ਼ਿਸ਼ ਕਰਾਂਗੇ ਤੁਹਾਡੀ ਮਦਦ ਕਰਨ ਦੀ, ਮਦਦ ਕਰਨ ਦੀ, ਪਰ ਆਈ ਐਮ ਸ਼ੋਰ, ਮੈਂ ਵੀ ਸ਼ੋਰ ਹਾਂ ਵੀ ਤੁਸੀਂ ਕਰ ਸਕਦੇ ਹਾਂ। ਗਰੀਬ ਕਹਿੰਦਾ ਕੋਈ ਕਿਸਾਨ ਆ ਗਿਆ, ਤੁਹਾਨੂੰ ਪਤਾ ਵੀ ਫਸਲਾਂ ਕਦੋਂ ਬੀਜਦੇ ਆ, ਉਹ ਜਾ ਕੇ ਬੀਜ ਦੇ ਦਿਓ, ਫਰਟੀਲਾਈਜ਼ਰ ਦੇ ਦਿਓ, ਤਾਂ ਜਦੋਂ ਤੁਹਾਨੂੰ ਪਤਾ ਵੀ ਜਦੋਂ ਭਈ ਫਸਲ ਵੱਢਣੀ ਆ, ਉਹਨਾਂ ਨੂੰ ਤੁਸੀਂ ਮਰਜ਼ੀ ਦੀ ਫਸਲ ਵੱਢਣ ਦੇ ਟੂਲ ਲਿਆ ਦਿਓ, ਟਰੈਕਟਰ ਲਿਆ ਦਿਓ ਕਿਰਾਏ 'ਤੇ, ਜਾਂ ਕੋਈ ਮਦਦ ਕਰ ਦਿਓ। ਆਪਣੇ ਪਿੰਡ ਤੁਸੀਂ ਬਹੁਤ ਕੁਛ ਕਰ ਸਕਦੇ ਹਾਂ। ਸੋ ਆਪਣਾ ਜਿਹੜਾ ਤੁਹਾਡਾ ਪੈਸਾ ਤੁਸੀਂ ਦਾਨ ਦੇਣਾ, ਤੁਸੀਂ ਬਰਚ ਜਿਹੜਾ ਭਾਈ ਡੋਨੇਟ ਕਰਨਾ, ਸੋਚ ਸਮਝ ਕੇ ਕਰੋ। ਲੁੱਟਮਾਰ ਪੰਥ ਦੇ ਵਿੱਚ ਫਿਰ ਹੋ ਰਹੀ ਘੜੀ ਘੜੀ ਹਰ ਇੱਕ ਚੀਜ਼ 'ਤੇ, ਕਿੰਨਾ ਚਿਰ ਅਸੀਂ ਇਹ ਸਹਿ ਲਵਾਂਗੇ ਜਦੋਂ ਸਾਨੂੰ ਲੋੜ ਹੁੰਦੀ ਆ? ਹੁਣ ਪੰਜਾਬ, ਤੁਹਾਨੂੰ ਪਤਾ ਵੀ ਪੰਜਾਬ ਦੇ ਵਿੱਚ ਕਿਸਾਨ ਖੁਦਕੁਸ਼ੀਆਂ ਕਰ ਰਹੇ ਆ, ਪਹਿਲਾਂ ਬਹੁਤ ਪਾਸੇ ਇੰਡੀਆ ਦੇ ਵਿੱਚ ਵੀ, ਉਹਦਾ ਸਾਡਾ ਅਸੀਂ ਪਲੈਨ ਸੋਚਦੇ ਸੀ ਪਿਛਲੇ ਸਮੇਂ ਤੋਂ ਵੀ ਕਿੱਦਾਂ ਕਰ ਸਕਦੇ ਹਾਂ, ਉਹ ਵੀ ਹੁਣ
ਇੱਕ ਲੈਵਲ 'ਤੇ ਵੱਡੇ ਲੈਵਲ 'ਤੇ ਅਸੀਂ ਕਰਾਂਗੇ ਕੰਮ, ਇੱਥੋਂ ਫੰਡ ਕਰਾਂਗੇ ਯੂਕੇ ਤੋਂ, ਨਾਲ ਹੀ ਉੱਥੇ ਫੰਡ ਕਰੋਗੇ, ਸਾਡੀ ਇੰਡੀਆ ਟੀਮ ਆ ਉਹਦੇ ਬੰਦੇ ਸਾਡੇ ਨਾਲ ਜੁੜ ਕੇ ਮੋਢਾ ਜੋੜ ਕੇ ਇੱਧਰੋਂ ਅਤੇ ਉੱਧਰੋਂ ਪਰਮਪ੍ਰੀਤ ਸਿੰਘ, ਅਸੀਂ ਸੋਚਦੇ ਵੀ ਕਿੱਦਾਂ ਕਰ ਸਕਦੇ ਹਾਂ। ਪਰ ਇਹ ਅਸੀਂ ਇਹ ਨਹੀਂ ਕਹਿੰਦੇ ਸਾਨੂੰ ਪੈਸਾ ਦੇਵੋ, ਪੈਸਾ ਤੁਸੀਂ ਪਹਿਲਾਂ ਦਿੱਤਾ, ਜੇ ਸਾਡਾ ਜ਼ਿਆਦਾ ਵੱਡਾ ਪ੍ਰੋਜੈਕਟ ਹੋ ਗਿਆ ਬਹੁਤ ਖਰਚਾ ਕਰ ਰਹੇ ਹਾਂ ਫਿਰ ਕਹਿ ਦੇਵਾਂਗੇ, ਪਰ ਤੁਸੀਂ ਆਪਣੇ ਪਿੰਡ ਚੱਕੋ, ਮੇਰੀ ਇਹ ਬੇਨਤੀ ਆ, ਤੁਸੀਂ ਆਪਣੇ ਪਿੰਡ ਚੱਕੋ, ਪਿੰਡ ਦੇ ਵਿੱਚ ਆ ਕੇ ਤੁਸੀਂ ਜੋ ਕੁਛ ਇਲਾਜ ਕਰਾਉਣਾ ਗਰੀਬਾਂ ਦਾ, ਕਿਸੇ ਫਸਲ ਦੇ ਵੱਢਣ ਦੀ ਮਦਦ ਕਰਨੀ, ਫਸਲ ਬੀਜਣ ਦੀ ਮਦਦ ਕਰਨੀ, ਗਰੀਬ ਕਿਸਾਨ ਦਾ ਬੱਚਾ ਪੜ੍ਹਾ ਦਿੱਤਾ, ਗਰੀਬ ਕਿਸਾਨਾਂ ਦੀ ਕੁੜੀ ਵਿਆਹ ਦਿੱਤੀ, ਸੋ ਇਹ ਬਹੁਤ ਜ਼ਰੂਰੀ ਆ। ਥੈਂਕ ਯੂ ਤੁਹਾਡਾ ਪਿਆਰ ਦਾ, ਸਤਿਕਾਰ ਦਾ, ਜਿੱਥੇ ਵੀ ਖਾਲਸਾ ਦੁਨੀਆਂ 'ਚ ਹੈਗੀ ਤੁਸੀਂ ਪਿਆਰ ਦਿਖਾਉਂਦੇ ਆ। 21 ਸਾਲ ਕਾਫੀ ਧੱਕੇ ਖਾਧੇ, ਉਹ ਆਪਣੇ ਲਈ ਨਹੀਂ ਖਾਧੇ, ਅਸੀਂ ਉਹ ਆਪਣੇ ਲਈ ਨਹੀਂ ਖਾਧੇ, ਉਹ ਖਾਧੇ ਭਈ ਇਨਸਾਨੀਅਤ ਲਈ, ਭਈ ਆਪਣੇ ਭਈ ਜਿਹੜੇ ਭਈ ਸੇਵਾ ਦੇ ਕਦਮ ਚੱਕੇ ਮੋਹਰੇ ਤੁਹਾਡੇ ਜਿਹੜੇ ਸਾਡੇ ਸੇਵਾਦਾਰ ਆ, ਉਹਨੂੰ ਵੀ ਮਾਣ ਹੋਵੇ ਭਈ ਦੁਨੀਆਂ 'ਚ ਕੋਈ ਹੈਗੀ ਇੱਕ ਤਰ੍ਹਾਂ ਦੀ ਸੰਸਥਾ ਜਿਹੜੀ ਭਈ ਬਿਲਕੁਲ ਲੋਕਾਂ ਦੇ ਨਾਲ ਖੜ੍ਹੀ ਆ, ਇਨਸਾਨੀਅਤ ਨਾਲ ਖੜ੍ਹੀ ਆ। ਹੁਣ ਸਾਨੂੰ ਕੋਈ ਧੱਕੇ ਖਾਣ ਦੀ ਲੋੜ ਨਹੀਂ, ਸਾਡੇ ਕੋਲ ਬਹੁਤ ਵੱਡੇ ਵੱਡੇ ਲੀਡਰਸ਼ਿਪ ਹੈਗੇ ਆ। ਮੈਂ ਪਹਿਲਾਂ ਵੀ ਕਿਹਾ ਸੀ ਭਾਈ ਹਰਪ੍ਰੀਤ ਆਸਟ੍ਰੇਲੀਆ, ਭਾਈ ਅਮਰਪ੍ਰੀਤ ਇੰਡੀਆ, ਭਾਈ ਉਮਰ ਸਿੰਘ ਅਤੇ ਅੰਮ੍ਰਿਤਪਾਲ ਕੌਰ, ਅੰਮ੍ਰਿਤਪਾਲ ਕੌਰ USA, ਭਾਈ ਜਤਿੰਦਰ ਸਿੰਘ ਕੈਨੇਡਾ, ਇੱਥੇ UK ਵਿੱਚ ਭਾਈ ਗੁਰਪ੍ਰੀਤ ਸਿੰਘ ਦੀ ਹੋਰ ਟੀਮ, ਉਹ ਵੀ ਸੇਮ ਸੋਟ ਆ, ਇਕੱਠੇ ਕੰਮ ਕਰੀਏ, ਕੋਈ ਲਾਲਚ ਨਹੀਂ ਗਾ, ਨਾ ਕੋਈ ਨੀਤ ਮਾੜੀ ਸਾਡੀ। ਜਦੋਂ ਬੰਦੇ ਦੀ ਨੀਤ ਮਾੜੀ ਹੁੰਦੀ ਆ, ਉਹ ਜਿਹੜਾ ਬੰਦਾ ਉੱਪਰ ਹੁੰਦਾ ਆ ਉਹ ਬਿਮਾਰੀ ਥੱਲੇ ਤੱਕ ਜਾਂਦੀ ਆ, ਫਿਰ ਜੜ੍ਹਾਂ ਤੱਕ ਜਾਂਦੀ ਆ, ਫਿਰ ਜੜ੍ਹਾਂ ਵੱਢਣੀਆਂ ਪੈਂਦੀਆਂ। ਸੋ ਸਾਡੇ 'ਚ ਇਹੀ ਡਰ ਰਹਿੰਦਾ ਵੀ ਅਸੀਂ ਵੀ ਨਹੀਂ ਪੈਸੇ 'ਚ ਡੁੱਲ ਜਾਈਏ, ਨਾ ਪਾਵਰ 'ਚ ਡੁੱਲ ਜਾਈਏ। ਸੋ ਤੁਹਾਡਾ ਬਹੁਤ ਧੰਨਵਾਦ, ਸੋਚ ਸਮਝ ਕੇ ਦਾਨ ਦੇਵੋ, ਆਪਣੇ ਪਿੰਡਾਂ ਦਾ ਤੁਸੀਂ ਕੁਛ ਕਰੋ, ਆਪਣੇ ਪਿੰਡ 'ਚ ਇਨਵੈਸਟਮੈਂਟ ਕਰੋ, ਖਾਲਸਾ ਏਡ ਨੂੰ ਜਾਂ ਕੋਈ ਹੋਰ ਜਥੇਬੰਦੀਆਂ ਨੂੰ ਪੰਜਾਬ ਵਿੱਚ ਮਾਇਆ ਦੇਣ ਦੀ ਲੋੜ ਨਹੀਂ ਇਸ ਵੇਲੇ, ਪਰ ਤੁਹਾਨੂੰ ਬਹੁਤ ਲੋੜ ਆ ਵੀ ਆਪਣੇ ਪਿੰਡ 'ਚ ਚੱਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। All World Open Challenge 17 time gold medalist Mia Rafiq Mohammed Pandit Maulvi Begum Tantrik inna chora thagga to savdan specialist Vashikaran satta number love marriage pati patni ch anban videsh ch pakka hona karobar da na chalna sirf 31 ghantiyan vich samadhan free Mia Rafiq Mohammed mobile 84374 94647 84374 94648।